जय साईं जी दी, जय बाबा अमराज शावली जी, रब एक, जय साईं जी 786 एस ए ऑफिशियल चैनल दे नाल जुड़ी हुई हर नेक रूह नूं सलाम, निघा स्वागत। चैनल ते पहली बारी आए हो तां चैनल नूं सबसक्राइब जरूर करो ते बैल आइकन नूं जरूर दबाओ तां कि तुहानूं आउण वाली वीडियो दी जो अपडेट है मिलदी रहे। बाबा जी असीं सुणिया, मान साहब ने भी गाया कि मस्त कलंदर मौज दे दा, मस्त कलंदर मौज दे ए मालक होण फकीर, बेपरवाहां सामने कौन राजे कौन वजीर। दा मस्त कलंदर मौज दे अंदर हर दम नाल दम दम उस मालक दे नाम लाउण वालिआं दे नाम मस्त कलंदर च हो जांदे। इदां दी एक गल आ, महारिषि कणाद होए आ इन्हां फकीरां नूं क्यों इदां कहा गया, गल गौर नाल सुणन वाली। महारिषि कणाद होए आ उह किसान जिहड़े ना, किसान जदों अपना खेत कट लैंदे आ तो जिहड़े अन्न कन्न पए रहि जांदे आ उहनां नूं जिहड़ा बचिआ हुंदा उहनां नूं बीण के उह ना उहनां नूं पीस के उह अपना जीवन चलाउंदे सी, इसे करके उहनां दा नाम पिआ सी कणाद महारिषि। ते इस जिहड़ा राजा सीगा उन्हों लग्या, उस देश का राजा सी जिथे वो रेंदे सीगे, उस देश का एक राजा सी उन्हों लग्या कि यार ये तो बड़े गरीब ते है साधु ने संत ने कि ये तो बड़े गरीब आ। गल गौर ना सुननी, ये पता लगेगा कि फकीर कोल किदा जाना चाहिए। तो वह राजे नूं लग्या कि ये तो बड़े गरीब आ यार, इन्ने महारिषि हो के इन्ने तगड़े साधु हो के संत हो के ते ये इदा कर रहे हैं, जो बचिया कुचया होंदा उन्हूं इदा पीस के बीण के उहदे नाल अपना जीवन अगे चलता इन्हां दा, ते इन्हां तो दरिद्र कौन होगा, इन्हां तो गरीब कौन होगा। तो राजे नूं लग्या भी ये कष्ट च रहिंदे आ। राजे ने की कीता कि उन्हें बहुत सारी धन दौलत ते होर समग्री खाण पीण दीआं चीज़ां अपने मंत्री दे हथ नाल ना मंत्री नूं भेजिआ कि जा उत्थे इदा एक महारिषि रहिंदे कणाद, वो जो बचिया कुचिया उन्हूं पीस के खांदे आ ते तू उन्हां नूं दे के आ। मंत्री जांदा उत्थे, हुण मंत्री जदों उत्थे जांदा ते जाके कहिंदा कि आ जी तुहाडा राजे ने तुहाडे वास्ते भेजिआ। तो महारिषि कणाद जिहड़े फकीर सीगे उह कहिंदे कि इहदी सानूं तां नहीं लोड़, असीं तां बड़े कुशल मंगल आं, असीं तां रज्जे पुज्जे आ कि इह तूं उन्हां नूं दे दे जिहड़े जिन्हां नूं इहनां दी लोड़ आ, जिहड़े विचारे गरीब लोग आ। तूं जा के उहने सारी गल मंत्री ने अपने राजे नूं दसी, कहिंदा जी उह तां तुसीं साध कहिंदे इदां वा वी तुसीं कहिंदे वी उहनां नूं दे के आओ वी उह कष्ट च आ, ते कहिंदे उह तां कहिंदा वी मैं तां रज्जिआ पुज्जिआ, मैनूं नहीं किसे चीज़ की लोड़, मैं बहुत खुश हाँ ਵੀ ਤੂੰ ਲੈ ਜਾ ਉਹਨਾਂ ਨੂੰ ਦੇ ਦੇ ਜਿਹੜੇ ਗਰੀਬ ਜਿਹਨਾਂ ਨੂੰ ਲੋੜ ਆ ਇਹਨਾਂ ਦੀ। ਰਾਜੇ ਨੇ ਫਿਰ ਭੇਜਿਆ ਭੇਂਟ ਦੇਣ ਲਈ, ਉਹ ਫਿਰ ਨਹੀਂ ਮੰਨੇ। ਜਦੋਂ ਤੀਜੀ ਵਾਰੀ ਭੇਜਿਆ ਉਹ ਫਿਰ ਨਹੀਂ ਮੰਨੇ, ਉਹ ਕਹਿੰਦੇ ਵੀ ਮੈਂ ਬਹੁਤ ਰੱਜਿਆ ਪੁੱਜਿਆ, ਮੈਨੂੰ ਮੇਰੇ ਮਾਲਕ ਨੇ ਬਹੁਤ ਕੁਝ ਦਿੱਤਾ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਇਹਨੂੰ ਲੈ ਜਾ, ਵੀ ਮੈਨੂੰ ਨਹੀਂ ਚਾਹੀਦਾ ਜੇ ਦੇਣਾ ਕਿਸੇ ਨੂੰ ਦੇ ਦੇ, ਨਹੀਂ ਤਾਂ ਚਲੇ ਜਾ ਇੱਥੋਂ। ਉਹ ਰਾਜਾ ਆਪ ਆਇਆ ਫਿਰ ਲੈ ਕੇ ਚੌਥੀ ਵਾਰੀ ਕਿ ਮਹਾਰਾਜ ਇਹਨੂੰ ਤੁਸੀਂ ਭੇਂਟ ਕਿਉਂ ਨਹੀਂ ਸਵੀਕਾਰ ਕਰਦੇ ਕਿ ਮੈਂ ਤੁਹਾਡੇ ਲਈ ਭੇਜਿਆ, ਮੈਨੂੰ ਪਤਾ ਲੱਗਿਆ ਕਿ ਜੋ ਬਚਿਆ ਕੁਚਿਆ ਆਉਂਦਾ ਤੁਸੀਂ ਉਹਨੂੰ ਪੀਸ ਕੇ ਆਪਣਾ ਜੀਵਨ ਦਾ ਅੱਗੇ ਚੱਲ ਰਿਹਾ ਤੁਹਾਡਾ ਸਿਸਟਮ, ਅਤੇ ਤੁਸੀਂ ਇਹ ਕਿਉਂ ਨਹੀਂ ਲੈਂਦੇ। ਤਾਂ ਉਹ ਕਹਿੰਦੇ ਮੈਨੂੰ ਨਹੀਂ ਇਹਦੀ ਲੋੜ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮੈਂ ਬਹੁਤ ਸੁਕੁਸ਼ਲ ਹਾਂ, ਮੈਂ ਬਹੁਤ ਖੁਸ਼ ਹਾਂ, ਇਹ ਉਹਨਾਂ ਨੂੰ ਦੇ ਦਿਓ ਰਾਜਨ ਜਿਹੜੇ ਨੂੰ ਜਿਨ੍ਹਾਂ ਨੂੰ ਇਹਦੀ ਲੋੜ ਆ, ਕਿਉਂਕਿ ਮੈਂ ਤਾਂ ਰਾਜਾ ਹਾਂ। ਫਕੀਰ ਕਹਿੰਦਾ ਵੀ ਮੈਂ ਤਾਂ ਰੱਜਿਆ ਪੁੱਜਿਆ ਵਾਂ, ਮੈਨੂੰ ਨਹੀਂ ਕਿਸੇ ਚੀਜ਼ ਦੀ ਲੋੜ। ਉਹ ਰਾਜਾ ਬੜਾ ਹੈਰਾਨ ਹੋਇਆ ਵੀ ਤਨ ਤਾਂ ਇੱਕ ਲੰਗੋਟੀ ਆ, ਫਕੀਰ ਉੱਤੋਂ ਨੰਗਾ ਵਾ, ਅਤੇ ਇਹ ਕਹਿੰਦਾ ਵੀ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਉਹ ਵਸਤਰ ਵੀ ਲੈ ਕੇ ਗਿਆ, ਕੱਪੜੇ ਵੀ ਲੈ ਕੇ ਗਿਆ, ਧਨ ਵੀ ਲੈ ਕੇ ਗਿਆ, ਖਾਣ ਪੀਣ ਨੂੰ ਸਮਾਨ ਵੀ ਲੈ ਕੇ ਗਿਆ, ਤਾਂ ਉਹਨਾਂ ਨੇ ਕਬੂਲ ਹੀ ਨਹੀਂ ਕੀਤਾ, ਕਹਿੰਦੇ ਸਾਨੂੰ ਲੋੜ ਨਹੀਂ ਇਹਦੀ, ਲੈ ਜਾ ਇਹਨੂੰ। ਉਹ ਰਾਜਾ ਹੁਣ ਆ ਕੇ ਆਪਣੀ ਰਾਣੀ ਨੂੰ ਦੱਸਦਾ ਕਿ ਰਾਣੀ ਹੁਣ ਉਹਦੀ ਜਿਹੜੀ ਸੀਗੀ ਨਾ, ਰਾਣੀ ਧਿਆਨੀ ਸੀ, ਉਹ ਧਿਆਨ ਕਰਦੀ ਸੀ, ਉਹਨੂੰ ਪਤਾ ਸੀ ਫਕੀਰਾਂ ਦਾ ਕਿ ਫਕੀਰਾਂ ਦੀ ਕੀ ਮੌਜ ਹੁੰਦੀ ਆ, ਉਹਨੂੰ ਪਤਾ ਸੀ ਵੀ ਇਹਨਾਂ ਸਾਧੂਆਂ ਦੀ ਕੀ ਮੌਜ ਹੁੰਦੀ ਆ। ਰਾਜੇ ਨੇ ਜਾ ਕੇ ਆਪਣੀ ਰਾਣੀ ਨੂੰ ਦੱਸਿਆ ਕਿ ਯਾਰ ਉੱਥੇ ਇੱਕ ਫਕੀਰ ਆ ਮਹਾਰਿਸ਼ੀ ਕਣਾਦ ਸਾਧੂ, ਤਾਂ ਉਹ ਯਾਰ ਉਹਦੇ ਲਈ ਮੈਂ ਭੇਟਾਂ ਲੈ ਕੇ ਗਿਆ, ਉਹਨੇ ਮੇਰੀਆਂ ਭੇਟਾਂ ਨਹੀਂ ਸਵੀਕਾਰ ਕੀਤੀਆਂ। ਅਤੇ ਰਾਣੀ ਕਹਿੰਦੀ ਰਾਜਾ ਤੇਰਾ ਨੁਕਸਾਨ ਆ ਇਹ,
ਕਹਿੰਦੇ ਤੈਨੂੰ ਸਾਧੂਆਂ ਸੰਤਾਂ ਕੋਲ ਜਾਣਾ ਨਹੀਂ ਆਇਆ, ਇਹਨਾਂ ਮਸਤ ਕਲੰਦਰਾਂ ਕੋਲ ਜਾਣਾ ਨਹੀਂ ਆਇਆ ਤੈਨੂੰ ਫਕੀਰਾਂ ਕੋਲ। ਕਹਿੰਦਾ ਕੀ ਗੱਲ ਹੋ ਗਈ? ਕਹਿੰਦਾ ਇਹਨਾਂ ਫਕੀਰਾਂ ਨੂੰ ਕਦੇ ਦੇਣ ਨਹੀਂ ਜਾਈਦਾ ਇੱਦਾਂ ਭੇਂਟਾ, ਇਹਨਾਂ ਕੋਲੋਂ ਤਾਂ ਲੈਣ ਜਾ, ਇਹਨਾਂ ਕੋਲੋਂ ਤਾਂ ਲੈਣ ਜਾ, ਮੰਗਤਾ ਬਣ ਕੇ ਜਾ, ਤੇਰੀ ਜ਼ਿੰਦਗੀ ਸਵਰ ਜੂ, ਉੱਥੇ ਰਾਜਾ ਨਾ ਬਣ ਕੇ ਜਾ। ਉਹ ਰਾਜਾ ਉਸੇ ਰਾਤ ਮਹਾਰਿਸ਼ੀ ਜੀ ਦੇ ਕੋਲ ਵਾਪਸ ਚਲਾ ਗਿਆ। ਜਾ ਕੇ ਉਹਨੇ ਮਾਫ਼ੀ ਮੰਗੀ, ਝੁੱਕ ਕੇ ਸਲਾਮ ਕੀਤਾ ਅਤੇ ਕਣਾਦ ਮਹਾਰਿਸ਼ੀ ਕਹਿੰਦੇ, ਹੁਣ ਮੈਨੂੰ ਇਹ ਦੱਸ ਵੀ ਗਰੀਬ ਕੌਣ ਆ? ਮੈਨੂੰ ਦੇਖ ਅਤੇ ਤੂੰ ਆਪਣੇ ਆਪ ਨੂੰ ਦੇਖ, ਬਾਹਰੋਂ ਨਾ ਵੇਖ, ਮੈਨੂੰ ਅੰਦਰੋਂ ਵੇਖ। ਮੇਰਾ ਯਾਰ ਮੇਰੇ ਨਾਲ ਆ, ਮੇਰੀ ਦੌਲਤ ਉਹੀ ਆ, ਮੇਰਾ ਯਾਰ ਮੇਰੇ ਅੰਦਰ ਆ, ਮੈਂ ਉਹਨੂੰ ਪਾਲਿਆ ਅੰਦਰੋਂ, ਅਤੇ ਮੈਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ, ਮੈਂ ਕੁਛ ਚਾਹੁੰਦਾ ਹੀ ਨਹੀਂ। ਹਾਲਾਂਕਿ ਤੇਰੇ ਕੋਲ ਸਾਰਾ ਕੁਛ ਆ, ਪਰ ਤੂੰ ਫਿਰ ਵੀ ਕੁਛ ਨਾ ਕੁਛ ਚਾਹੁੰਦਾ ਆ, ਤੂੰ ਆਪਣੀ ਬੇਪਤਾ ਦੱਸ ਮੈਨੂੰ ਕੀ ਆ? ਕਿਉਂਕਿ ਕਹਿੰਦਾ ਜਿਹਨੇ ਅੰਦਰੋਂ ਪਾਲਿਆ ਨਾ ਸਾਰਾ ਕੁਛ, ਜਿਹਨੇ ਯਾਰ ਪਾਲਿਆ ਅੰਦਰੋਂ ਪਾਲਿਆ ਆਪਣੇ ਅੰਦਰ, ਉਹਨੂੰ ਪਤਾ ਕਿ ਜਿਹੜੀ ਬਾਹਰ ਦੀ ਸੰਪਦਾ ਆ ਨਾ, ਇਹ ਸੰਪਦਾ ਨਹੀਂ ਗੀ, ਇਹ ਵਿਪਦਾ ਆ। ਵਾਕਈ ਯਾਰ ਕਈ ਵਾਰੀ ਲੋਕਾਂ ਕੋਲ ਇੰਨਾ ਧੰਨ ਦੌਲਤ ਸ਼ੋਹਰਤ ਹੁੰਦਾ, ਉਹਨਾਂ 'ਚ ਲੜਾਈਆਂ ਪੈ ਜਾਂਦੀਆਂ, ਕਿਸੇ ਦਾ ਪਿਓ ਚਲ ਜੇ ਉਹ ਪਿੱਛੋਂ ਇਸੇ ਲਈ ਲੜੀ ਜਾਂਦੇ, ਇਹ ਮੇਰਾ ਇਹ ਮੇਰਾ ਇਹ ਮੇਰਾ। ਪਰ ਕਹਿੰਦਾ ਮੈਂ ਅੰਦਰੋਂ ਪਾਲਿਆ, ਮੈਂ ਸਾਰਾ ਕੁਛ ਅੰਦਰੋਂ ਪਾਲਿਆ, ਇਸ ਕਰਕੇ ਮੈਨੂੰ ਹੋਰ ਕੁਛ ਪਾਉਣ ਦੀ ਹੁਣ ਲੋੜ ਨਹੀਂ, ਮੈਨੂੰ ਹੋਰ ਤੇਰੇ ਕਿਸੇ ਚੀਜ਼ ਦੀ ਲੋੜ ਨਹੀਂ, ਮੈਨੂੰ ਸਾਰਾ ਕੁਛ ਯਾਰ ਕੋਲੋਂ ਹੀ ਮਿਲ ਗਿਆ, ਮੈਨੂੰ ਯਾਰ ਮਿਲ ਗਿਆ, ਮੈਨੂੰ ਸਾਰਾ ਕੁਛ ਮਿਲ ਗਿਆ, ਮੈਨੂੰ ਮਾਲਕ ਮਿਲ ਗਿਆ, ਮੈਨੂੰ ਪਰਮਾਤਮਾ ਮਿਲ ਗਿਆ। ਸੋ ਇਹਨਾਂ ਫਕੀਰਾਂ ਦੀ ਇੱਦਾਂ ਦੀ ਮੌਜ ਹੁੰਦੀ, ਰਾਜੇ ਬਣ ਕੇ ਨਹੀਂ, ਫਕੀਰ ਬਣ ਕੇ, ਇਹਨਾਂ ਕੋਲ ਮੰਗਤੇ ਬਣ ਕੇ। ਜੇ ਮਾਲਕ ਕੋਲ ਮੰਗਣਾ ਹੋਵੇ ਤਾਂ ਮੰਗਤੇ ਬਣ ਕੇ ਜਾਈਏ, ਕਹਿੰਦਾ ਰਾਜੇ ਬਣ ਕੇ ਨਹੀਂ। ਭੇਟਾਂ ਲੈ ਗਏ ਜੀ, ਅਸੀਂ ਭੇਟ ਦੇ ਕੇ ਆਏ ਬਾਬਾ ਜੀ, ਹਾਂ ਉਹਦੀ ਹੀ ਕਹਿਣਾ ਵੀ ਤੇਰੀ ਹੀ ਦਿੱਤੀ ਚੀਜ਼ 'ਚੋਂ ਬਾਬਾ ਤੈਨੂੰ ਥੋੜ੍ਹਾ ਜਿਹਾ ਚੜਾਵਾ ਚੜਾਤਾ, ਮੈਂ ਜੋ ਲੈ ਕੇ ਆਇਆ ਤੁਸੀਂ ਮੈਨੂੰ ਦਿੱਤਾ ਸੀ, ਮੈਂ ਉਹਦੇ 'ਚ ਵੀ ਥੋੜ੍ਹਾ ਬਹੁਤਾ ਦਸਮਾਂਸ਼ ਜਾਂ ਜੋ ਵੀ ਧੜ ਲਈ ਲੈ ਕੇ ਆ ਗਿਆ, ਕਬੂਲ ਕਰਿਓ। ਇਹ ਸਾਈਂ ਲੋਕਾਂ ਦੀਆਂ ਗੱਲਾਂ ਬਾਬਾ ਜੀ। ਫਿਰ ਉਹਨੂੰ ਜਿਹੜੀ ਚੀਜ਼ ਦੀ ਲੋੜ ਸੀ ਰਾਜੇ ਨੂੰ, ਉਹਨੇ ਫਿਰ ਮਹਾਰਿਸ਼ੀ ਕਣਾਦ ਕੋਲੋਂ ਮੰਗੀ। ਫਿਰ ਰਾਜੇ ਨੇ ਉਹਦੇ ਉਹਨਾਂ ਨੇ ਮਤਲਬ ਮਹਾਰਿਸ਼ੀ ਕਣਾਦ ਨੇ ਫਿਰ ਉਹਦੇ ਸਿਰ 'ਤੇ ਹੱਥ ਰੱਖਿਆ ਵੀ ਜ਼ਿਆਦਾ ਤਾਂ ਭਲੀ ਕਰੂ, ਚੜ੍ਹਦੀ ਖੜਾ ਹੋ ਜੂ। ਫਿਰ ਉਹਦਾ ਉਹ ਕੰਮ ਬੰਨੇ ਲੱਗਿਆ, ਜਿਸ ਚੀਜ਼ ਦੀ ਉਹਨੂੰ ਲੋੜ ਸੀ, ਉਹਦੇ ਪੁੱਤਰ ਨਹੀਂ ਸੀ, ਉਹਨੂੰ ਪੁੱਤਰ ਦੀ ਦਾਤ ਹੋਈ ਸੀ। ਅਤੇ ਜੇ ਗੱਲ ਸੁਣਾਉਂਦਿਆਂ ਕੋਈ ਗਲਤੀ ਹੋ ਗਈ, ਮਾਫ਼ੀ ਦਾ ਹੱਕਦਾਰ। ਜੈ ਸਾਈਂ ਜੀ ਦੀ, ਜੈ ਬਾਬਾ ਮਹਾਰਾਜ ਸ਼ਬਲੀ।